ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਕਿੰਚਾਵਾਂ ਪਰਦੇਸ਼ ਤੇ ਮੈਂ ਹਾਂ ਮਨਦੀਪ। ਉਮੀਦ ਕਰਦੀ ਹਾਂ ਸਾਰੇ ਛੱਡ ਦੀ ਗੱਲਾਂ ਤੇ ਹੋਣਗੇ। ਸੋ ਇਹ ਸ਼ੋਅ ਖਾਸ ਹੈਗਾ, ਖਾਸ ਤੁਹਾਡੇ ਨਾਲ ਗੱਲਬਾਤ ਕਰਾਂਗੇ। ਖਾਸ ਮਹਿਮਾਨ ਇੱਕ ਵਾਰੀ ਫਿਰ ਤੋਂ ਮੇਰੇ ਨਾਲ ਮੌਜੂਦ ਨੇ, ਨਾਲ ਨੇ ਜੀ ਨੈਵੀਗੇਟਰ ਓਵਰਸੀਜ਼ ਤੋਂ ਮੈਡਮ ਵੀਨਾ ਗੋਇਲ ਜੀ। ਮੈਡਮ ਦਾ ਸਵਾਗਤ ਕਰਦੇ ਹਾਂ। ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਔਰ ਹੋਪ ਸਾਰਿਆਂ ਦਾ ਰਿਜ਼ਲਟ ਵਧੀਆ ਹੋਏਗਾ। ਸਟੇਟ ਬੋਰਡ ਦਾ ਰਿਜ਼ਲਟ ਆ ਚੁੱਕਿਆ। ਚਲੋ ਆਪਾਂ ਅੱਗੇ ਗੱਲਬਾਤ ਬਿਲਕੁਲ ਕੰਟੀਨਿਊ ਕਰਾਂਗੇ ਤੇ ਬੱਚਿਆਂ ਨੂੰ ਆਪਾਂ ਗੱਲਬਾਤ ਸ਼ੁਰੂ ਕਰਦੇ। ਸਭ ਤੋਂ ਪਹਿਲਾਂ ਹੀ ਸਵਾਲ ਹੀ ਕਰ ਲੈਂਦੇ ਹਾਂ, ਰਿਜ਼ਲਟ ਆਉਣੇ ਸ਼ੁਰੂ ਹੋ ਗਏ, ਆ ਗਏ ਆਲਮੋਸਟ, ਹੈ ਨਾ? ਥੋੜੇ ਬਹੁਤ ਕੋਈ ਸਟੇਟ ਬੋਰਡ ਰਹਿ ਗਿਆ ਹੋਣਗੀਆਂ ਜਿਨ੍ਹਾਂ ਦਾ ਨਹੀਂ ਆਇਆ ਹੋਣਾ, ਨਹੀਂ ਤਾਂ ਆ ਗਏ। ਬੱਚਿਆਂ ਨੂੰ ਸਭ ਤੋਂ ਪਹਿਲਾਂ ਸੁਜੈਸ਼ਨ ਕੀ ਹੈ, ਪਹਿਲਾ ਸਟੈਪ ਬੱਚੇ ਦਾ ਕੀ ਹੋਣਾ ਚਾਹੀਦਾ ਔਰ ਮਾਪਿਆਂ ਦਾ? ਮਨਦੀਪ, ਜਿਹੜਾ ਹੈ ਨਾ ਕਿ ਸਭ ਤੋਂ ਪਹਿਲੇ ਸਟੂਡੈਂਟਸ ਜਿਹੜੇ ਹੈ, ਕਾਫੀ ਇੰਟੈਲੀਜੈਂਟ ਸਟੂਡੈਂਟਸ ਆ, ਜਿਨ੍ਹਾਂ ਦਾ ਜਦ ਇਗਜ਼ਾਮ ਹੋਏ ਉਹਨਾਂ ਨੇ ਆਈਐਲਟੀਐਸ ਦੀ ਪ੍ਰੈਪਰੇਸ਼ਨ ਕਰਨੀ ਸ਼ੁਰੂ ਕਰਤੀ ਸੀ। ਤੇ ਜਿਹੜਾ ਇੱਕ ਬੱਚਾ ਨਾ ਜਿਹੜਾ ਬੜਾ ਇੰਟੈਲੀਜੈਂਟ, ਉਹ ਟਾਈਮ ਨੂੰ ਵੇਸਟ ਨਹੀਂ ਕਰਦਾ ਉਹਨਾਂ ਨੇ ਆਈਐਲਟੀਐਸ ਕਰ ਲਈ। ਹੁਣ ਇਹ ਮੈਂ ਨਹੀਂ ਕਹੂੰਗੀ ਕਿ ਬਾਕੀ ਬੱਚੇ ਨਹੀਂ ਇੰਟੈਲੀਜੈਂਟ, ਲੇਕਿਨ ਇਹ ਹੈ ਕਿ ਜਿੰਨਾ ਟਾਈਮ ਯੂਟੀਲਾਈਜ਼ ਕਰ ਲਓ ਉਨਾ ਵਧੀਆ। ਜਿਨ੍ਹਾਂ ਨੇ ਨਹੀਂ ਕੀਤੀ ਉਹ ਹੁਣ ਆਈਐਲਟੀਐਸ ਕਰ ਲੈਣ, ਫਸਟ ਹੈ। ਸੈਕਿੰਡ, ਕੰਟਰੀ ਦਾ ਚੋਣ ਬੜਾ ਜ਼ਰੂਰੀ ਹੈ। ਸਾਡੇ ਕੋਲ ਆਣਗੇ, ਅਸੀਂ ਉਹਨਾਂ ਦਾ ਬਜਟ ਦੇਖ ਕੇ, ਕਿਉਂਕਿ ਜਦ ਬਾਹਰ ਜਾਣਾ, ਤੁਸੀਂ ਬਾਹਰ ਪੈਰ ਧਰਨਾ ਤੇ ਡਾਲਰ ਹੈ ਨਾ, ਪੈਸਾ ਤੇ ਖਰਚ ਹੋਣਾ ਹੀ ਹੈ। ਯੂਨੀਵਰਸਿਟੀਆਂ ਦੀ ਫੀਸ ਹੈ, ਉਹਨਾਂ ਦਾ ਬਜਟ ਕੀ ਹੈ, ਦੋ ਤਿੰਨ ਚੀਜ਼ਾਂ ਹੁੰਦੀਆਂ। ਪੇਰੈਂਟਸ ਨੇ ਬਜਟ ਦੇਖਣਾ, ਸਟੂਡੈਂਟ ਨੇ ਆਪਣੀ ਚੋਇਸ ਦੇਖਣੀ ਹੈ, ਕੰਟਰੀ ਦੇਖਣੀ ਹੈ। ਇਹਨਾਂ ਦਾ ਮੇਲ ਬਣਾਉਣਾ ਬੜਾ ਜ਼ਰੂਰੀ ਹੈ। ਔਰ ਜਦ ਇਹ ਮੇਲ ਸਹੀ ਬਣ ਜਾਂਦਾ ਨਾ, ਵੀਜ਼ੇ ਦਾ ਰਿਜ਼ਲਟ ਬਹੁਤ ਅੱਛਾ ਆਉਂਦਾ, ਕਿਉਂਕਿ ਹਰ ਅੰਬੈਸੀ ਵੀਜ਼ਾ ਦੇਣ ਵਾਸਤੇ ਬੈਠੀ ਹੈ, ਕਿਉਂਕਿ ਉਹਨਾਂ ਨੂੰ ਸਟੂਡੈਂਟ ਤੋਂ ਬਹੁਤ ਇਨਕਮ ਹੋ ਰਹੀ ਹੈ, ਉਹ ਉਸ ਚੀਜ਼ ਨੂੰ ਛੱਡ ਨਹੀਂ ਸਕਦੇ। ਲੇਕਿਨ ਇਹ ਕਿ ਆਪਣਾ ਚੋਣ ਠੀਕ ਹੋਣਾ ਚਾਹੀਦਾ, ਜਿਹੜੇ ਬੱਚੇ ਕਹਿੰਦੇ ਵੀਜ਼ਾ ਰਿਜੈਕਟ ਹੋ ਗਿਆ ਜਾਂ ਕੁਛ, ਕਿਉਂਕਿ ਸਭ ਤੋਂ ਵੱਡੀ ਗੱਲ, ਜੇ ਉਹਨਾਂ ਦਾ ਕੇਸ ਨਹੀਂ ਬਣਦਾ ਫੇਰ ਵੀ ਉਹ ਚਾਂਸ ਲੈਂਦੇ ਆ, ਔਰ ਚਾਂਸ ਲੈਣ ਦਾ ਮਤਲਬ ਹੈ ਕਿ ਲਾਟਰੀ ਪਾਈ ਹੈ ਤੇ ਇਹ ਚੱਕਰ ਹੁੰਦਾ। ਅਦਰਵਾਈਜ਼ ਤਾਂ ਵੀਜ਼ਾ ਦੇਣ ਵਾਸਤੇ ਅੰਬੈਸੀ ਬੈਠੀ ਹੈ। ਜਿਹੜੀ ਕੰਟਰੀ ਚ ਤੁਹਾਡੀ ਪ੍ਰੋਫਾਈਲ ਅੱਛੀ ਬਣਦੀ ਹੈ, ਤੁਸੀਂ ਆਪਣਾ ਪ੍ਰੋਫਾਈਲ ਬਣਾਓ ਔਰ ਵੀਜ਼ਾ ਅਪਲਾਈ। ਬਿਲਕੁਲ, ਜੇ ਕੋਈ ਗੱਲ ਨਹੀਂ ਸਮਝ ਆਉਂਦੀ ਤਾਂ ਲਾਈਵ ਸ਼ੋਅ ਹੈਗਾ ਜੀ, ਤੁਹਾਡੇ ਸਵਾਲਾਂ ਦੇ ਜਵਾਬ ਦੇਣ ਲਈ ਅਸੀਂ ਇੱਥੇ ਮੌਜੂਦ ਹੈਗੇ ਹਾਂ। ਇੱਕਮਾਤਰ ਐਸਾ ਮੰਚ ਜੋ ਮੌਕਾ ਦਿੰਦਾ ਤੁਹਾਨੂੰ ਤੁਹਾਡੇ ਸਵਾਲ ਲਾਈਵ ਪੁੱਛਣ ਦਾ, ਜੁੜ ਸਕਦੇ ਹੋ ਤੁਸੀਂ ਸਾਡੇ ਨਾਲ। ਤੁਸੀਂ ਨੈਵੀਗੇਟਰ ਓਵਰਸੀਜ਼ ਦਾ ਫੇਸਬੁੱਕ ਪੇਜ ਵੀ ਵਿਜ਼ਿਟ ਕਰ ਸਕਦੇ ਹੋ, ਕਮੈਂਟ ਸੈਕਸ਼ਨ ਇਨਬਾਕਸ ਤੁਹਾਡੇ ਲਈ ਅਵੇਲੇਬਲ ਹੈ, ਉੱਥੇ ਵੀ ਸਵਾਲ ਪੁੱਛ ਸਕਦੇ ਹੋ। ਕਿੰਜਾਵਾਂ ਪਰਦੇਸ ਤੇ ਫੇਸਬੁੱਕ ਪੇਜ ਤੇ ਵੀ ਸਾਡੇ ਨਾਲ ਤੁਸੀਂ ਜੁੜ ਸਕਦੇ ਹੋ। ਕੋਈ ਵੀ ਮੰਚ ਸਵਾਲ ਹੈ ਜ਼ਰੂਰ ਡਿਸਕਸ ਕਰੋ। CCC ਦਾ ਬਹੁਤ ਯੋਗਦਾਨ ਹੈ ਕਿਸੇ ਵੀ ਬੱਚੇ, ਕੰਸਲਟੈਂਟ ਦੀ ਚੋਣ ਫਿਲਹਾਲ ਬੱਚਿਆਂ ਨੂੰ ਕਿਹੜੇ ਐਸੇ ਮਾਇਨੇ ਨੇ ਜਿਨ੍ਹਾਂ ਦੇ ਉੱਪਰ ਗੌਰ ਕਰਕੇ, ਨਜ਼ਰ ਕਰਕੇ ਦੈਨ ਕਰਨੀ ਚਾਹੀਦੀ ਹੈ? ਦੇਖੋ, ਮੈਂ ਕਿਸੇ ਹੋਰ ਬਾਰੇ ਤੇ ਨਹੀਂ ਕਹਿ ਸਕਦੀ, ਮੈਂ ਅੱਜ 26 ਸਾਲਾਂ ਤੋਂ ਕੰਮ ਕਰ ਰਹੀ ਹਾਂ, ਰਾਈਟ, ਹੈ ਨਾ? ਹਰ ਅਧਾਰੇ ਦੇ ਅਸੀਂ ਮੈਂਬਰ ਹਾਂ, ਸਾਨੂੰ ਇੱਕ ਡਰ ਚ ਕੰਮ ਕਰਨਾ ਪੈਂਦਾ। ਹਰ ਬੰਦੇ ਵਾਸਤੇ ਇੱਕ ਡਰ ਬਹੁਤ ਜ਼ਰੂਰੀ, ਕਿ ਉਹਦੇ ਉੱਪਰ ਕੋਈ ਪਾਵਰ ਬੈਠੀ ਹੈ ਜਿਹੜਾ ਉਹਨਾਂ ਨੂੰ ਕੰਟਰੋਲ ਕਰ ਰਿਹਾ, ਫਿਰ ਹੀ ਕੰਮ ਜਿਹੜਾ ਸਹੀ ਹੁੰਦਾ। ਜਿਨ੍ਹਾਂ ਨੂੰ ਕੋਈ ਡਰ ਨਹੀਂ ਹੈ, ਕੋਈ ਸੰਸਥਾ ਦੇ ਮੈਂਬਰ ਨਹੀਂ ਹੈ, ਕੋਈ ਅੰਬੈਸੀਆਂ ਦੀ ਟ੍ਰੇਨਿੰਗ ਨਹੀਂ ਹੈ, ਉਹ ਤੇ ਫਿਰ ਇਹੀ ਪ੍ਰੋਬਲਮ ਜਿਹੜੀ ਆਪਾਂ ਰੋਜ਼ ਸੁਣਨ ਨੂੰ ਮਿਲਦੀ ਹੈ ਕਿ ਠੱਗੀ ਹੋ ਗਈ, ਇਹ ਹੋ ਗਿਆ, ਉਹ ਹੋ ਗਿਆ। ਅੱਜ ਸਾਨੂੰ 26 ਸਾਲ ਹੋ ਗਏ, ਹਰ ਕੰਟਰੀ ਦੇ ਸਾਡੇ ਕੋਲ ਸਰਟੀਫਿਕੇਸ਼ਨ ਹੁੰਦੇ ਹੈ ਟ੍ਰੇਨਿੰਗ ਦੇ, ਔਰ ਮੇਰੇ ਖਿਆਲ 26 ਸਾਲ ਚ ਤਾਂ ਮੈਂ ਇੰਨੀ ਦੁਨੀਆਂ ਭੇਜਤੀ ਕਿ 15-15 ਸਾਲ, 20-20 ਸਾਲ ਬਾਅਦ ਉਹਨਾਂ ਦੇ ਰੈਫਰੈਂਸ ਆ ਰਹੇ ਆ, ਹਰ ਟਾਈਮ ਪਰਿਵਾਰ ਦੇ ਪਰਿਵਾਰ ਜੋੜੇ ਹੋਏ ਆ। ਤੇ ਇੱਕ ਸਾਨੂੰ ਬੇਸਿਕਲੀ ਆਪਣੀ ਰੈਪੂਟੇਸ਼ਨ ਦੇ ਨਾਲ ਕੰਮ ਕਰਨਾ ਪੈਂਦਾ, ਤਾਂ ਹੀ ਅਸੀਂ ਕਦੇ ਗਲਤ ਗਾਈਡ ਨਹੀਂ ਕਰਦੇ, ਕਿਉਂਕਿ ਜੇ ਕੇਸ ਨਾ ਬਣ ਰਿਹਾ, ਤੁਸੀਂ ਗਲਤ ਗਾਈਡ ਕਰ ਰਹੇ ਹੋ ਆਪਣੀ ਫੀਸਾਂ ਲੈਣ ਵਾਸਤੇ, ਉਹ ਬਿਲਕੁਲ ਗਲਤ ਹੈ, ਠੱਗੀ ਹੈ। ਤਾਂ ਹੀ ਮੈਂ ਤੁਹਾਨੂੰ ਦੱਸਿਆ ਹੈਗਾ ਕਿ ਕਈ ਵਾਰੀ ਇਹ ਜੇ ਬੱਚੇ ਦਾ ਨਹੀਂ ਕੇਸ ਬਣ ਰਿਹਾ, ਅਸੀਂ ਮਨਾ ਕਰ ਦਾਂਗੇ, ਉਹ ਜਾ ਕੇ ਕਿਧਰੇ 100% ਕਹਿੰਦੇ ਨਹੀਂ ਜੀ ਅਸੀਂ ਕਰਾਵਾਂਗੇ। ਦੈਟ ਮੀਨਸ ਮੈਂ ਸਟੂਡੈਂਟ ਨੂੰ ਕੀ ਕਰਨੀ ਆ, ਐਫੀਡੈਵਿਟ ਤੇ ਲਿਖਵਾ ਕੇ ਲਓ, ਰਾਈਟ, ਸਹੀ ਗੱਲ। ਜਿਹੜੀ ਚੀਜ਼ ਨਹੀਂ ਬਣਦੀ, ਜਦ ਤੁਸੀਂ ਕਰੋਗੇ ਤਾਂ ਹੀ ਸਾਡਾ ਵੀ ਸੰਸਥਾ ਚੱਲੇਗੀ, ਤਾਂ ਹੀ ਸਾਡਾ ਵੀ ਇੰਸਟੀਚਿਊਟ ਚੱਲੇਗਾ। ਜੇ ਅਸੀਂ ਮਨਾ ਕਰ ਰਹੇ ਹਾਂ ਤਾਂ ਤੁਹਾਡੇ ਭਲੇ ਵਾਸਤੇ ਮਨਾ ਕਰ ਰਹੇ ਹਾਂ, ਆਪਣਾ ਨੁਕਸਾਨ ਕਰ ਰਹੇ ਹਾਂ। ਰੀਜ਼ਨ ਬੀਂਗ ਕਿਉਂ ਮਨਾ ਕਰ ਰਹੇ ਕਿ ਕੇਸ ਤੁਹਾਡਾ ਨਹੀਂ ਬਣ ਰਿਹਾ? ਬਿਲਕੁਲ, ਤੁਹਾਨੂੰ ਜਿਹੜਾ ਸੱਚ ਹੈ ਉਹਦੇ ਨਾਲ ਰੂਬਰੂ ਕਰਵਾਇਆ ਜਾਂਦਾ, ਸਹੀ ਤੇ ਸਟੀਕ ਜਾਣਕਾਰੀ ਸਾਡੇ ਸ਼ੋਅ ਦੇ ਰਾਹੀਂ ਸਾਡੇ ਦਰਸ਼ਕਾਂ ਨੂੰ ਦੇਣ ਦੀ ਸਾਡੀ ਹਰ ਰੋਜ਼ ਇੱਕ ਕੋਸ਼ਿਸ਼ ਹੁੰਦੀ ਹੈ। ਤੁਸੀਂ ਸ਼ਮੂਲੀਅਤ ਪਾ ਸਕਦੇ ਹੋ, ਸਵਾਲ ਸਾਂਝੇ ਕਰ ਸਕਦੇ ਹੋ। ਬਹੁਤ ਸਾਰੇ ਬੱਚੇ ਇਸ ਵਿਡੰਬਣਾ ਚ ਫਸੇ ਪਏ ਨੇ ਵੀ 24 ਲੱਖ ਫਾਈਲਾਂ ਦਾ ਬੈਕਲੌਗ ਪਿਆ। ਤਾਂ ਕੈਨੇਡਾ ਜਿਨ੍ਹਾਂ ਨੇ ਜਾਣਾ ਸੀ, ਚੋਇਸ ਸੀ ਜਿਨ੍ਹਾਂ ਦੀ ਕੈਨੇਡਾ, ਉਹ ਕੈਨੇਡਾ ਤੋਂ ਮਨ ਬਦਲਣ ਦਾ ਸੋਚ ਵੀ ਰਹੇ ਨੇ। ਕਈ ਹਲੇ ਵੀ ਉਸੇ ਚੀਜ਼ ਤੇ ਸਟੱਕ ਨੇ ਕਿ ਕੋਈ ਗੱਲ ਨੀ, 24 ਲੱਖ ਨੇ ਕੋਈ ਨੀ, ਕਲੀਅਰ ਹੋ ਜਾਣਗੇ, ਅੱਜ ਨਹੀਂ ਤਾਂ ਕੱਲ ਨਹੀਂ ਤਾਂ ਪਰਸੋਂ। ਇਸ ਚੱਕਰ ਚ ਗੈਪ ਮੇਨਟੇਨ ਹੋ ਜਾਏਗਾ ਬੱਚੇ ਦਾ। ਸੁਜੈਸ਼ਨ ਕੀ ਰਹੇਗਾ ਬੱਚਿਆਂ ਨੂੰ ਫਿਲਹਾਲ ਦੀ ਘੜੀ? ਪਹਿਲਾਂ ਦਰਸ਼ਕ ਦਾ ਸਵਾਲ ਜੀ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ। ਸਤਿ ਸ਼੍ਰੀ ਅਕਾਲ, ਆਵਾਜ਼ ਪਹੁੰਚ ਰਹੀ ਹੈ? ਥੈਂਕ ਯੂ ਸਾਡੇ ਸ਼ੋਅ ਦੇ ਵਿੱਚ ਜੁੜਨ ਦੇ ਲਈ। ਹਾਂਜੀ ਮੈਮ, ਕੀ ਕਹੋਗੇ ਜੀ?
ਜਿਹੜਾ ਬੈਕਲੌਗ ਹੈ ਫਾਈਲਾਂ ਦਾ ਨੋ ਡਾਊਟ ਚੱਲ ਰਿਹਾ, ਲੇਕਿਨ ਇਹਨਾਂ ਨੇ ਕਾਫੀ ਨਵਾਂ ਸਟਾਫ ਹਾਇਰ ਕੀਤਾ ਔਰ ਉਹਦੇ ਨਾਲ ਜਿਹੜਾ ਕੋਸ਼ਿਸ਼ ਕਰ ਰਿਹਾ ਜਲਦੀ ਤੋਂ ਜਲਦੀ ਬੈਕਲੌਗ ਖਤਮ ਕਰਨ ਦੀ। ਹੁਣ ਪਿੱਛੇ ਸਾਡੇ ਕੈਨੇਡਾ ਦਾ ਵੀਜ਼ੇ ਮਹੀਨੇ ਮਹੀਨੇ ਚ ਵੀ ਆਏ, ਇਹ ਜਰੂਰੀ ਨਹੀਂ ਹੈ। ਸੁਪਰ ਵੀਜ਼ਾ 15 ਦਿਨ ਚ ਆਇਆ ਸੀ, ਠੀਕ ਹੈ, ਤੇ ਜਰੂਰੀ ਨਹੀਂ ਕਿ ਹਰ ਫਾਈਲ ਦੀ ਜਿਹੜੀ ਬੈਕਲੌਗ ਦੇ ਕਾਰਨ ਜਿਹੜੀ ਫਸੀ ਹੈ ਜਾਂ ਫਸੇਗੀ ਉਹ ਵੀ ਕੋਈ ਰੀਜ਼ਨ ਨਹੀਂ ਹੈ। ਜਿਹੜਾ ਇੱਕ ਬੈਕਲੌਗ ਹੈ ਹੁਣ ਇੱਕ ਨੈਚੁਰਲ ਸਮੱਸਿਆ ਸੀਗੀ ਕਿ ਜਿਹੜੀ ਕੋਵਿਡ ਦੇ ਕਾਰਨ ਸਟਾਫ ਘੱਟ ਹੋਏ, ਪ੍ਰੋਬਲਮਸ ਆਈਆਂ, ਲੇਕਿਨ ਹੌਲੀ ਹੌਲੀ ਅੰਬੈਸੀ ਉਸ ਚੀਜ਼ ਨੂੰ ਕਲੀਅਰ ਕਰ ਰਹੀ ਹੈ। ਕਦ ਤੱਕ ਬੈਕਲੌਗ ਚ ਫਸੇ ਰਹਿਣ, ਬਿਲਕੁਲ ਹੋ ਜਾਏਗਾ ਕਲੀਅਰ, ਬੱਚਿਆਂ ਨੂੰ 2 ਮਹੀਨੇ ਜੇ ਸਾਰੀ ਚੀਜ਼ਾਂ ਕਲੀਅਰ ਹੋ ਜਾਣਗੀਆਂ। ਨੈਚੁਰਲ ਉਹਨਾਂ ਦਾ ਡ੍ਰੀਮ ਡੈਸਟੀਨੇਸ਼ਨ ਹੈ, ਜੇ ਉਹਨਾਂ ਦੀ ਇਲੀਜੀਬਿਲਟੀ ਕ੍ਰਾਈਟੇਰੀਆ ਪੂਰਾ ਹੋ ਰਿਹਾ ਤੇ ਦੇ ਸ਼ੁਡ ਗੋ ਫਾਰ ਦੈਟ। ਠੀਕ ਹੈ, ਠੀਕ ਹੈ ਜੀ, ਅਗਲੇ ਦਰਸ਼ਕ ਨਾਲ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ, ਕੀ ਸਵਾਲ ਹੈ ਜੀ? ਯਸ਼ਪ੍ਰੀਤ, ਕਿੱਥੋਂ ਬੋਲ ਰਹੇ ਹੋ ਯਸ਼ਪ੍ਰੀਤ? ਰਾਜਪੁਰਾ, ਕੀ ਸਵਾਲ ਹੈ ਮੈਡਮ? ਠੀਕ ਹੈ ਮੈਡਮ, ਟੀਵੀ ਤੇ ਆਵਾਜ਼ ਨਾ ਸੁਣੋ, ਸੁਣੋ ਲਿਸਨ, ਟੀਵੀ ਤੇ ਆਵਾਜ਼ ਨਾ ਸੁਣੋ, ਟੀਵੀ ਤੋਂ ਦੂਰ ਹੋ, ਕੱਲਾ ਫੋਨ ਤੇ ਗੱਲ ਕਰੋ। BCA ਕਦੋਂ ਕੰਪਲੀਟ ਕੀਤੀ ਹੈ? ਹਾਂਜੀ ਜੀ ਜੀ, ਪਲੀਜ਼ ਦੱਸੋਗੇ? ਥੈਂਕ ਯੂ ਜੀ ਸਾਡੇ ਨਾਲ ਜੁੜਨ ਦੇ ਲਈ। BCA ਕੰਪਲੀਟ ਕੀਤੀ ਹੈ, ਬੈਂਡ ਸਕੋਰ ਤੁਹਾਡੇ ਨਹੀਂ ਪਤਾ ਲੱਗੇ ਸਾਨੂੰ, ਵਰਕ ਐਕਸਪੀਰੀਅੰਸ ਨਹੀਂ ਪਤਾ ਲੱਗਿਆ, ਸੋ ਇਸ ਕਰਕੇ ਕਾਲ ਡਿਸਕਨੈਕਟ ਹੋ ਗਿਆ। ਪਲੀਜ਼ ਬਾਰ-ਬਾਰ ਚੀਜ਼ ਤੇ ਮੈਂ ਤੁਹਾਨੂੰ 2-3 ਚੀਜ਼ਾਂ ਦੱਸਦੀ ਹਾਂ। ਆਸਟ੍ਰੇਲੀਆ ਸਟੂਡੈਂਟ ਨੇ ਜਾਣਾ, ਆਪਾਂ 2-3 ਕੰਟਰੀਆਂ ਦਾ ਕੰਪੈਰੀਜ਼ਨ ਕਰ ਲੈਂਦੇ ਹਾਂ, ਤੇ ਜੇ ਉਹਨੇ ਗ੍ਰੈਜੂਏਸ਼ਨ ਕੀਤੀ ਹੋਈ ਹੈ, ਮੈਂ ਖਿਆਲ ਕਾਲ ਆ ਗਈ ਹੈ ਜੀ। ਹਾਂਜੀ, ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ, ਬੋਲੋ ਮੈਡਮ, ਪ੍ਰੋਫਾਈਲ। ਮੈਡਮ ਤੁਸੀਂ BCA ਕੀਤੀ ਹੈ, ਲੱਗ ਗਿਆ ਪਤਾ, ਕਿੰਨੇ ਨੰਬਰ ਆਏ ਨੇ, ਬੈਂਡ ਸਕੋਰ ਕੀ ਹੈ? ਈਚ 5.5 ਨੇ। ਓਕੇ ਜੀ, BCA ਕਦੋਂ ਕੰਪਲੀਟ ਕੀਤੀ ਹੈ? ਓਕੇ, ਸਪਾਊਸ ਕੇਸ ਹੈ ਕਿ ਸਿੰਗਲ ਹੈ? ਓਕੇ ਜੀ, ਥੈਂਕ ਯੂ ਸਾਡੇ ਨਾਲ ਜੁੜਨ ਦੇ ਲਈ, ਤੁਹਾਨੂੰ ਆਨਸਰ ਜ਼ਰੂਰ ਦਵਾਂਗੇ। ਇਹਨਾਂ ਦਾ ਜਿਹੜਾ ਕੁਐਸਚਨ ਦਾ ਰਿਪਲਾਈ, ਜੇ 5.5 ਈਚ ਹੈ ਤੇ ਇਹ ਅਪਲਾਈ ਕਰ ਸਕਦੇ ਆ UK, ਔਰ ਇਹਨਾਂ ਦਾ ਜਿਹੜਾ ਗੈਪ ਹੈ ਉਹ ਵੀ ਕੋਈ ਪ੍ਰੋਬਲਮ ਨਹੀਂ ਹੈ, ਕਿਉਂਕਿ UK 10-20 ਈਅਰਸ ਤੱਕ ਵੀ ਗੈਪ ਜੇ ਤੁਸੀਂ ਜਸਟੀਫਾਈ ਕਰ ਸਕਦੇ ਹੋ, ਮਤਲਬ ਕੋਈ ਵੀ ਫ੍ਰੀ ਤੇ ਬੈਠੇਗਾ ਹੀ ਨਹੀਂ, ਇੱਥੇ ਓਬਵੀਅਸ ਹੈ, ਬਿਲਕੁਲ, ਬਸ ਜਸਟੀਫਾਈ ਤੁਸੀਂ ਕਿੱਦਾਂ ਕਰਦੇ ਹੋ, ਕਿੰਨੇ ਪ੍ਰੋਪਰ ਵੇਜ ਕਰਦੇ ਹੋ, ਤੇ ਉਹ ਤੁਸੀਂ ਉਹ ਚੀਜ਼ਾਂ ਮੈਟਰ ਕਰਦੀਆਂ ਨੇ। ਠੀਕ ਹੈ ਜੀ, ਨੈਕਸਟ ਕਾਲਰ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਆਵਾਜ਼ ਪਹੁੰਚ ਰਹੀ ਹੈ ਤੁਹਾਡੇ ਤੱਕ? ਹਾਂਜੀ ਬੋਲੋ ਜੀ, ਕੀ ਸਵਾਲ ਹੈ? ਓਕੇ ਜੀ, ਕਦੋਂ ਕੀਤੀ ਹੈ ਬੀਟੈਕ? ਠੀਕ ਹੈ ਜੀ, ਠੀਕ ਹੈ ਜੀ, ਓਕੇ ਸਰ, ਡਿਪਲੋਮਾ ਲਈ ਕਿਉਂ? ਠੀਕ ਹੈ, ਬੋਲ ਕਿੱਥੋਂ ਰਹੇ ਹੋ ਸਰ ਤੁਸੀਂ? ਅੰਮ੍ਰਿਤਸਰ, ਓਕੇ ਜੀ, ਥੈਂਕ ਯੂ ਸਰ ਸਾਡੇ ਨਾਲ ਜੁੜਨ ਦੇ ਲਈ, ਤੁਸੀਂ ਆਪਣਾ ਆਨਸਰ ਸੁਣ ਸਕਦੇ ਹੋ ਜੀ ਟੀਵੀ ਸਕੂਲ। ਪਲੀਜ਼ ਪਲੀਜ਼, ਨੰਬਰ ਕਿੰਨੇ ਨੇ ਸਰ ਬੱਚੇ ਦੇ? ਠੀਕ ਹੈ ਸਰ, ਟੀਵੀ ਸਕਰੀਨ ਤੇ ਆਨਸਰ ਸੁਣੋ ਜੀ, ਥੈਂਕ ਯੂ। ਬੀਟੈਕ ਕੀਤੀ ਹੋਈ ਹੈ, 7 ਬੈਂਡ ਹੈ ਇਹਨਾਂ ਦੇ, ਪ੍ਰੋਫਾਈਲ ਅੱਛਾ ਹੈ, ਔਰ ਉਹ PG ਡਿਪਲੋਮਾ ਲੈ ਸਕਦੇ ਹੈ, ਕਿਉਂਕਿ ਇਹ ਜ਼ਰੂਰੀ ਨਹੀਂ ਹੈ ਕਿ ਤੁਸੀਂ ਮਾਸਟਰਸ ਕਿਸੇ ਯੂਨੀਵਰਸਿਟੀ ਚ ਹੀ ਲੈਣੀ ਹੈ, ਤੁਹਾਡੀ ਆਪਣੀ ਚੋਣ ਹੈ। ਬੀਟੈਕ ਇਹਨਾਂ ਨੇ ਕਾਹਦੇ ਵਿੱਚ ਕੀਤੀ, ਕੀ ਦੱਸ ਰਹੇ ਸੀ? ਬੀਟੈਕ ਕੰਪਿਊਟਰ ਸਾਇੰਸ ਕੀਤੀ ਹੈ, ਕੰਪਿਊਟਰ ਸਾਇੰਸ, ਸੋਰੀ, ਹੈਨਾ, ਬੀਟੈਕ ਕੰਪਿਊਟਰ ਸਾਇੰਸ ਚ ਕੀਤੀ ਹੈ, ਤੇ ਬਹੁਤ ਅੱਛੇ ਪ੍ਰੋਗਰਾਮ ਮਿਲ ਸਕਦੇ ਹੈ ਇਹਨਾਂ ਨੂੰ ਉਸ ਦੇ ਰਿਲੇਟਿਡ, ਕਿਉਂਕਿ ਇਹ ਦੇਖਣਾ ਤੁਸੀਂ ਸਿੰਪਲ ਉਹ ਨਹੀਂ ਲੈ ਲੈਣਾ ਕਿ ਕੰਪਿਊਟਰ ਸਾਇੰਸ ਦਾ ਲੈ ਲਿਆ, ਕਿਉਂਕਿ ਆਲਰੇਡੀ ਬੀਟੈਕ ਕੀਤੀ ਹੋਈ ਹੈ, ਕੋਈ ਸਪੈਸ਼ਲਾਈਜੇਸ਼ਨ ਲੈਣੀ ਚਾਹੀਦੀ।
ਚਾਹੀਦੀ ਹੈ ਕਿਉਂਕਿ ਤੁਹਾਨੂੰ ਇਹ ਦਿਖਾਉਣਾ ਪਏਗਾ ਪ੍ਰੋਗਰੈਸ਼ਨ ਕੀ ਹੈ ਸਟੱਡੀਜ਼ ਦੇ ਵਿੱਚ ਮੀਨਸ ਜਿਹੜਾ ਅੱਗੇ ਕੋਰਸ ਕਰ ਰਹੇ ਹੋ ਚਾਹੇ ਉਹ ਡਿਪਲੋਮਾ ਹੈ ਲੇਕਿਨ ਉਹ ਕੁਝ ਐਕਸਟਰਾ ਹਟ ਕੇ ਤੁਹਾਨੂੰ ਉਹਦੀ ਨੌਲੇਜ ਮਿਲਣ ਵਾਲੀ ਹੈ ਫਿਰ ਹੀ ਤੁਹਾਨੂੰ ਵੀਜ਼ਾ ਲੱਗਦਾ ਹੈ ਕਿਉਂਕਿ ਕੱਲ ਮੇਰੇ ਆਫਿਸ ਚ ਕੇਸ ਆਇਆ 4 ਰਿਜੈਕਸ਼ਨ ਲਿੱਤੀ ਹੋਈ ਕਿਉਂਕਿ ਕੋਰਸ ਦੀ ਚੋਣ ਗਲਤ ਸੀਗੀ ਜੇ ਕੋਰਸ ਦੀ ਚੋਣ ਗਲਤ ਹੋਏ ਫਾਈਲ ਢੰਗ ਨਾਲ ਨਾ ਬਣੀ ਹੋਏ ਤੁਹਾਡੇ 101% ਰਿਜੈਕਸ਼ਨ ਹੀ ਆਉਂਦਾ ਹੈ ਉਹ ਬਾਈ ਚਾਂਸ ਕੋਈ ਤੀਰ ਲੱਗ ਗਏ ਜਾਂ ਤੁੱਕੇ ਲੱਗ ਗਏ ਉਹ ਅਲੱਗ ਗੱਲ ਹੈ ਅਦਰਵਾਈਜ਼ ਕੋਰਸ ਦੀ ਚੋਣ ਹੋਣਾ ਬੜਾ ਹੀ ਜ਼ਰੂਰੀ ਹੈ ਜਿਹੜਾ ਤੁਸੀਂ ਕਹਿ ਰਹੇ ਸੀ ਨਾ ਮੈਡਮ ਕੰਸਲਟੈਂਸੀ ਕਿੱਦਾਂ ਇਹਨਾਂ ਨੇ ਚੂਜ਼ ਕਰਨੀ ਹੈ ਰਾਈਟ ਇਹਦੇ ਵਿੱਚ ਇਹ ਬੜੀ ਇੰਪੋਰਟੈਂਟ ਚੀਜ਼ ਹੈਗੀ ਸਕਾਲਰਸ਼ਿਪ ਆਪਸ਼ਨਸ ਰਹਿਣਗੀਆਂ ਇਹਨਾਂ ਦੇ ਲਈ ਸਕਾਲਰਸ਼ਿਪ ਆਪਸ਼ਨ ਕੀ ਹੈ ਕਿ ਕਾਲਜਿਸ ਜਿਹੜੇ ਆ ਕਿਉਂਕਿ ਉਹਨਾਂ ਦੀ ਫੀਸਾਂ ਪਹਿਲੇ ਹੀ ਬਹੁਤ ਹੀ ਜੈਨੂਇਨ ਫੀਸਾਂ ਜੇ ਤੁਸੀਂ ਕਹੋ ਕਿ 14,000 15,000 16,000 ਇਹ ਫੀਸਾਂ ਬਹੁਤ ਘੱਟ ਫੀਸਾਂ ਠੀਕ ਹੈ ਤੇ ਇਹਨਾਂ ਦੇ ਵਿੱਚ ਅੱਗੇ ਕਾਲਜਿਸ ਕੈਨੇਡੀਅਨ ਕਾਲਜਿਸ ਜ਼ਿਆਦਾ ਸਕਾਲਰਸ਼ਿਪ ਦੀ ਤਰਫ ਨਹੀਂ ਜਾਂਦੇ ਠੀਕ ਹੈ ਜੀ ਨੈਕਸਟ ਕਾਲਰ ਹਾਂਜੀ ਸਤਿ ਸ਼੍ਰੀ ਅਕਾਲ ਜੀ ਹੈਲੋ ਸਤਿ ਸ਼੍ਰੀ ਅਕਾਲ ਕੀ ਨਾਮ ਹੈ ਕੀ ਸਵਾਲ ਹੈ ਜੀ ਰਕੇਸ਼ ਕੁਮਾਰ ਜੀ ਕਿੱਥੋਂ ਬੋਲ ਰਹੇ ਹੋ ਤੁਸੀਂ ਫਿਰੋਜ਼ਪੁਰ ਤੋਂ ਓਵਰਆਲ 5.5 ਬੈਂਡ ਨੇ ਬੱਚੇ ਦੀ ਪੜ੍ਹਾਈ ਕੀ ਹੈ ਨਾਟ ਲੈਸ ਦੈਨ ਕੀ ਸਕੋਰ ਹੈ ਠੀਕ ਹੈ ਉਸ ਤੋਂ ਬਾਅਦ ਕੀ ਕਰ ਰਿਹਾ ਬੱਚਾ ਕੈਨੇਡਾ ਦੀ ਰਿਫਿਊਜ਼ਲ ਆ ਗਈ ਜੀ ਸਾਢੇ ਕਿੰਨੇ ਸੀਗੇ ਬੈਂਡ ਕਿੰਨੇ ਸੀਗੇ 5.5 ਸਰ 5.5 ਓਵਰਆਲ ਹੈ ਕਿਸੇ ਚ 5 ਹੈਗੇ ਨੇ ਇੱਕ ਚ 4.5 ਹੈ ਤੇ ਤੁਹਾਨੂੰ ਤੁਸੀਂ ਕੈਨੇਡਾ ਕਿਉਂ ਲਾਈ ਸਰ ਫਾਈਲ ਪਹਿਲਾਂ ਦੇਖੋ ਇੱਥੇ ਹੀ ਇੱਕ ਪ੍ਰੋਬਲਮ ਆਹੀ ਤਾਂ ਪ੍ਰੋਬਲਮ ਇਹਨਾਂ ਨੂੰ ਵੀ ਪਤਾ ਹੈ ਕਿ 4.5 ਬੈਂਡ ਦਾ ਵੀਜ਼ਾ ਨਹੀਂ ਆਣਾ ਬਸ ਇਹਨਾਂ ਨੇ ਇੱਕ ਦਿਮਾਗ ਚ ਰੱਖਿਆ ਕੈਨੇਡਾ ਜਾਣਾ ਉਹ ਸਾਡੇ ਕੋਲ ਆ ਜਾਣ ਇਹਨਾਂ ਦਾ ਜਿਹੜਾ ਨਾ ਕਾਲਜਿਸ ਦੇ ਕੁਝ ਕਾਲਜਿਸ ਦੇ MOI ਦੇ ਹੁੰਦੇ ਗ੍ਰੈਜੂਏਸ਼ਨ ਕੀਤੀ ਸੀ ਪਲੱਸ ਟੂ ਸਰ ਮੈਮ ਪਲੱਸ ਟੂ ਕੀਤੀ ਹੈ 19 ਚ ਉਸ ਤੋਂ ਬਾਅਦ ਬੱਚਾ ਗੈਪ ਦੇ ਵਿੱਚ ਵੀ ਹੈਗਾ ਫਸਿਆ ਹੋਇਆ ਗੈਪ ਚ ਵੀ ਸਟਕ ਹੈ 3 ਸਾਲ ਦਾ ਗੈਪ ਹੋ ਗਿਆ ਬੱਚੇ ਦਾ ਸਿੱਧਾ ਸਿੱਧਾ 5.5 ਕੀ ਕਹੋ ਚਲੋ ਕੋਈ ਹੋਰ ਕੰਟਰੀ ਦਾ ਇਹ ਕਰ ਸਕਦੇ ਆ ਕਿਉਂਕਿ ਇਹ ਚੀਜ਼ ਦਾ ਨਸ਼ਾ ਉਤਾਰਨਾ ਪਏਗਾ ਉਹਨਾਂ ਨੂੰ ਹਾਂ ਕੈਨੇਡਾ ਦੁਆਰਾ ਦੇ ਲੈ ਵਧੀਆ ਸਕੋਰ ਤੋਂ ਕਰ ਲੈ ਜਾਂ ਫਿਰ ਕੰਟਰੀ ਦਾ ਚੋਣ ਜਿਹੜਾ ਉਹ ਡਿਫਰੈਂਟ ਬਿਲਕੁਲ ਐਵੇਂ ਸਰ ਰਿਫਿਊਜ਼ ਕਰ ਕਰਕੇ ਪੈਸੇ ਖਰਾਬ ਕਰੋਗੇ ਆਪਣੇ ਕੋਈ ਫਾਇਦਾ ਨਹੀਂ ਹੈਗਾ ਸੋ ਕੰਟਰੀ ਡੈਸਟੀਨੇਸ਼ਨ ਚੇਂਜ ਕਰੋ ਅਦਰਵਾਈਜ਼ ਸਕੋਰ ਇੰਪਰੂਵ ਕਰੋ ਮੈਡਮ ਸਕੋਰ ਤੇ ਬੱਚੇ ਆੜੀ ਜਾਂਦੇ ਨੇ ਬਹੁਤ ਬੱਚਾ ਜਿਹੜਾ 1 ਜਾਂ 2 ਮੋਡਿਊਲ 5.5 ਦੇ ਉੱਤੇ ਸਟਕ ਹੋ ਜਾਂਦਾ ਹੈ ਸੁਜੈਸ਼ਨ ਕੀ ਰਹੇਗਾ ਮੇਰੇ ਕੋਲ ਆ ਜਾਣ ਗਰੰਟਿਡ ਆਇਲਸ ਬੈਂਡ ਕਰਾਵਾਂਗੇ ਕਿਉਂਕਿ ਆਇਲਸ ਅਕੈਡਮੀ ਸਾਡੀ ਚੱਲਦੀ ਹੈ ਔਰ ਅਸੀਂ ਉਹਦੇ ਵਿੱਚ ਸਾਰਾ ਦਿਨ ਬੱਚਿਆਂ ਦਾ ਧਿਆਨ ਦਿੰਦੇ ਹਾਂ ਆਇਲਸ ਕਿਉਂ ਘੱਟ ਆ ਰਿਹਾ ਉਹਦਾ ਵੀ ਰੀਜ਼ਨ ਹੋਏਗਾ ਜਾਂ ਵੋਕੈਬਲਰੀ ਘੱਟ ਵੀਕ ਹੈ ਜਾਂ ਇਨਵਾਇਰਮੈਂਟ ਨਹੀਂ ਉਹਨਾਂ ਨੂੰ ਬੜਾ ਅੱਛਾ ਮਿਲ ਰਿਹਾ ਉਹਦੇ ਵਾਸਤੇ ਅਸੀਂ ਸਾਰਾ ਦਿਨ ਉਹਨਾਂ ਨੂੰ ਮਿਹਨਤ ਕਰਾਉਂਦੇ ਹਾਂ ਓਕੇ ਮੈਮ ਯੂਕੇ ਨੂੰ ਲੈ ਕੇ ਬਹੁਤ ਕੁਐਰੀ ਹੈਗੀ ਹੈ ਯੂਕੇ ਦੀ ਇੱਕ ਵੱਖਰੀ ਹਵਾ ਇੰਡਸਟਰੀ ਵਿੱਚ ਚੱਲਦੀ ਪਈ ਹੈ ਨਾ ਇੰਟਰਨੈਸ਼ਨਲ ਐਜੂਕੇਸ਼ਨ ਇੰਡਸਟਰੀ ਦੇ ਵਿੱਚ ਤਾਂ ਪੀਟੀ ਦੇਖੋ ਬ੍ਰੈਗਜ਼ਿਟ ਹੋਇਆ ਤਾਂ ਯੂਕੇ ਨੂੰ ਪੈਸਾ ਚਾਹੀਦਾ ਹੈ ਔਰ ਕੱਲ ਪਰਸੋਂ ਸਰਕਾਰ ਦਾ ਵੀ ਬਹੁਤ ਰੌਲਾ ਪਿਆ ਤੁਹਾਨੂੰ ਪਤਾ ਨਾ ਉਹੀ ਸਾਰੇ ਰੀਜ਼ਨ ਹੈ ਤੇ ਪੈਸਾ ਚਾਹੀਦਾ ਨੈਚੁਰਲ ਵੀਜ਼ੇ ਇਹਨਾਂ ਨੂੰ ਦੇਣੇ ਪੈਣੇ ਆ ਦੇਣੇ ਪੈਣੇ ਜਿਹੜਾ ਬੱਚਾ ਸਮਝਦਾਰ ਹੈ ਹੁਣ ਇਹ ਬੱਚੇ ਨੇ ਜਿਹੜੀ ਇਨਕੁਆਇਰੀ ਕੀਤੀ 1 ਚ 4.5 ਬੈਂਡ ਹੈ ਹਨਾ ਇਹ ਬੱਚਾ ਜਿਹੜਾ ਹੈ ਯੂਕੇ ਵੀ ਆਈ ਆਇਲਸ ਦੇ ਕੇ 5 ਬੈਂਡ ਚ ਵੀ ਉਹ ਲੈ ਲੈਂਦੇ ਆ ਠੀਕ ਹੈ ਇਹ ਬੱਚਾ ਯੂਕੇ ਜਾ ਸਕਦਾ ਸੀ ਜਿਹੜਾ ਇਹਨੇ ਪੈਸਾ ਔਰ ਟਾਈਮ ਖਰਾਬ ਕੀਤਾ ਹੋਏਗਾ ਜਿਹੜਾ ਬੱਚਾ ਸਮਝਦਾਰ ਹੈ ਨਾ ਉਹ ਇਸ ਟਾਈਮ ਜਿਹੜਾ ਆਪਣਾ ਪ੍ਰੋਫਾਈਲ ਬਣਾਏਗਾ ਜੇ ਉਹਦੀ ਡ੍ਰੀਮ ਡੈਸਟੀਨੇਸ਼ਨ ਕੈਨੇਡਾ ਜਾਂ US ਹੈ ਤਾਂ ਯੂਕੇ ਗ੍ਰੈਜੂਏਸ਼ਨ ਕਰਕੇ ਫਿਰ ਉਹ ਨੈਕਸਟ ਕੋਰਸ ਉਧਰ ਲੈ ਲੈਣਗੇ ਰਾਈਟ ਠੀਕ ਹੈ ਬਹੁਤ ਘੱਟ ਫੀਸ ਚ ਵੀ ਮਿਲ ਜਾਂਦੇ ਆ ਇਹਨਾਂ ਦੇ ਪਾਕਟ ਚ ਵੀ ਮਿਲ ਜਾਂਦੇ ਆ ਇਹ ਵੀ ਕੋਈ ਠੀਕ ਹੈ ਮੈਮ ਬਹੁਤ ਸਾਰੇ ਬੱਚੇ ਸੀ ਆਸਟ੍ਰੇਲੀਆ ਜਾਣ ਲਈ ਬੱਚਿਆਂ ਨੇ PT ਕੀਤਾ ਸੀ ਕੈਨੇਡਾ ਵਿੱਚ ਜੇ PT ਦਾ ਰਿਜ਼ਲਟ ਅੱਛਾ ਨਹੀਂ ਆਇਆ ਖੈਰ ਹੁਣ ਤਾਂ ਅੱਛਾ ਆ ਰਿਹਾ ਸੋ ਲੇਕਿਨ ਸਪਾਊਸ ਕੇਸ ਹੈਗਾ ਇਕੱਠੇ ਨਹੀਂ ਜਾ ਸਕਦੇ ਇਕੱਠੇ ਜਾਣ ਲਈ ਆਸਟ੍ਰੇਲੀਆ ਆਪਸ਼ਨ ਸੀ ਉਹ ਵੀ ਗੈਪ ਬਣ ਗਿਆ ਸਟੱਡੀ ਚ ਸੋਚ ਰਹੇ ਨੇ ਯੂਕੇ ਜਾਣ ਦਾ ਤਾਂ PT ਨੂੰ ਯੂਕੇ ਕਿੰਨਾ ਵੈਲਕਮ ਕਰਦਾ PT ਯੂਕੇ ਲੈਂਦਾ ਠੀਕ ਹੈ ਸਕੋਰ ਅੱਛਾ ਲੈਂਦੇ ਆ ਜਿਵੇਂ ਕਿ ਨਾਟ ਲੈਸ ਦੈਨ 56 ਜਾਂ 58 ਮਤਲਬ ਐਵਰੀ ਮੋਡਿਊਲ ਕੁਝ ਯੂਨੀਵਰਸਿਟੀਆਂ ਨਾਟ ਲੈਸ ਦੈਨ 52 ਵੀ ਬਟ ਯੂਕੇ PTE ਲੈਂਦਾ ਲੈਂਦਾ ਓਕੇ ਨੈਕਸਟ ਕਾਲਰ ਹਾਂਜੀ ਸਤਿ ਸ਼੍ਰੀ ਅਕਾਲ ਜੀ ਕੀ ਨਾਮ ਹੈ ਕੀ ਸਵਾਲ ਹੈ ਜੀ ਓਕੇ ਮੈਡਮ ਡਿਪਲੋਮਾ ਕਿਹੜਾ ਕੀਤਾ ਹੈ ਕਦੋਂ ਕੀਤਾ ਬੈਂਡ ਕਿੰਨੇ ਆਏ ਨੇ ਓਕੇ ਰੀਡਿੰਗ ਚੋਂ 5.5 ਓਕੇ ਜੀ ਵਿਆਹ ਕਿੰਨਾ ਪੁਰਾਣਾ ਦੇਖ ਰਹੇ ਨੇ
अच्छा घर देखते पे ने ठीक है जी। 18 तो बाद की कर रहे हो तो केड़ी कंट्री जाना चाहते हो? कंट्री केड़ी, कंट्री केड़ी जाना है जी? मैडम थैंक यू साडे नाल शो दे विच जुड़न लई ते तुहानू टीवी स्क्रीन ते आंसर दवांगी। 2018 च इन्हां ने डिप्लोमा कीता है। अच्छा बहाना सुनिया तुसीं कि कोरोना आ गया सीगा, कोरोना च सारा कुछ होया, कुछ भी बंद नहीं होया, असीं घरां जरूर बैठे। 18 दे बाद 20 च कोरोना आया ना, आहो दो साल ओह सीगे ना। हुण इह कह रहे कि मैरिज बेस ते अजे लड़का देख्या नहीं है, देयर आर सो मैनी थिंग्स है ना, तो इन्हों की जिहड़ी इनक्वायरी है किधर जाएंगे, क्योंकि हजे इन्हों नूं कुछ भी क्लियर नहीं। जिथे तक मैनूं लग रहा है कि लड़का देखणगे, मैरिज होएगी, देन दे विल डिसाइड है ना। हजे 5:30 ते वो कहिंदे वीजा लग जाएगा, नहीं लग जाएगा, डिप्लोमा कीता होया। एक च 5:30 बैंड ते थोड़ा जिहा रिस्की रहिंदा, जब तुसीं आइल्स रिपीट कर सकदे हो तो बहुत वधिया, नहीं कर सकदे तुसीं चांस लै सकदे हो, बट जिहड़ा गैप है ओदी तुहानूं जस्टिफिकेशन जरूर देनी पेगी। क्योंकि साडा अपना वीजा आया 2014 दा बच्चा पास आउट सीगा, 8 साल दा गैप सीगा। ओके है ना, कंस्ट्रक्शन तो रिलेटेड असीं कोर्स लिया, फादर दे उहनां दी कंस्ट्रक्शन दा ही कम सी जिहदे विच बच्चा काम कर रहा सी। ओके ठीक है, ते इदां दे कुछ चीजां है जिहड़ी एग्जाम्पल बनदियां स्टूडेंट्स वास्ते। बट कैनेडा स्पाउस दा तां पॉसिबल नहीं है ना कि इकट्ठे चले जाणगे? स्पाउस नहीं, इकट्ठे नहीं जा सकते। जे मुंडा लभ रहे ने फिर इहनां दी चॉइस तां नाल सेकंड डिप्लोमा कीता होया फिर केड़े डिप्लोमे च, ये सारी चीजा केस टू केस होंगी है। मैं तुम्हें एक गल दसा कि स्टूडेंट वीजा या कोई मर्जी वीजा हो, वीजा तो रिलेटेड हर इनक्वायरी अपने आप च डिफरेंट है। एक जनरल रूल एक फाइल दा दूजी फाइल दे अप्लाई नहीं हो सकता। कॉमन चीजा होंगे, कॉमन चीजा तुसी प्लस टू किता या ग्रेजुएशन किता, तुहाडी परसेंटेज किन्नी है, केड़े यूनिवर्सिटी केड़े बोर्ड तो किता, आईएलटीएस स्कोर की है, हर कंट्री दी अपनी रिक्वायरमेंट है। तो ये कुछ कॉमन चीजा असीं तुहानूं दसदे आ। बाकी जद फाइल बनाने आ ते तुसीं इह नहीं कह सकदे उहदी फाइल इदां बनाई सी, हर फाइल अपने आप च चैलेंज होंदी। बिल्कुल, हर किसी दी अलग प्रोफाइल है, कदे कदे कोई ना कोई चीजा। मैं तुहानूं इक चीज होर रिलेवेंट चीज आपां डिस्कस करिए, जिहड़े बच्चा एक 4.5 बैंड वाले ने लगाया ਉਹ ਮੈਂ ਪਿਛਲੇ ਪ੍ਰੋਗਰਾਮ ਚ ਬੜਾ ਸੋਹਣਾ ਇੱਕ ਪ੍ਰੋਗਰਾਮ ਦੱਸਿਆ ਸੀਗਾ ਤੁਹਾਨੂੰ। ਸਵਿਟਜ਼ਰਲੈਂਡ ਦਾ ਫੈਡਰਲ ਗਵਰਨਮੈਂਟ ਦਾ ਪ੍ਰੋਗਰਾਮ ਹੈ ਜਿਹਦੇ ਵਿੱਚ ਸਟੂਡੈਂਟ ਜਿਹੜਾ ਜਸਟ 1 ਸਾਲ ਦੀ ਫੀਸ ਦੇ ਕੇ ਜਾਂਦਾ, ਰਹਿਣਾ ਖਾਣਾ ਪੀਣਾ ਵਿੱਚ ਹੀ ਹੈ। ਉਹ ਜਿਹੜੇ 6 ਮਹੀਨੇ ਉਹਨੂੰ ਇੰਟਰਨਸ਼ਿਪ ਹੁੰਦੀ ਹੈ, ਉਹ ਨੈਕਸਟ ਈਅਰ ਦੀ ਫੀਸ ਉਹਨੂੰ ਆ ਜਾਂਦੀ ਹੈ। ਉਸੇ ਇੰਟਰਨਸ਼ਿਪ ਚ ਪੇਰੈਂਟਸ ਤੋਂ ਕੁਛ ਨਹੀਂ ਮੰਗਵਾਉਣਾ, ਉਹ ਨੈਕਸਟ ਈਅਰ ਉਹਦੇ ਵਿੱਚ ਪੜ੍ਹਾਈ ਕਰਦਾ, ਫਿਰ ਉਹਦੇ 6 ਮਹੀਨੇ ਜਿਹੜੇ ਨੈਕਸਟ ਈਅਰ ਇੰਟਰਨਸ਼ਿਪ ਲੱਗੇਗੀ ਉਹਦੀ 3rd ਈਅਰ ਦੀ ਫੀਸ, ਔਰ ਉਹਦੇ 3rd ਈਅਰ ਚ ਜਿਹੜੀ ਇੰਟਰਨਸ਼ਿਪ ਲੱਗੇਗੀ ਉਹ 9-10 ਲੱਖ ਰੁਪਿਆ ਇਹ ਕਮਾ ਲੈਂਦਾ। ਇਹ ਬਹੁਤ ਘੱਟ ਚ ਪਹੁੰਚ ਜਾਂਦਾ ਉਥੋਂ, 100% ਜਿਹੜਾ US ਦਾ ਇੰਟਰਨਸ਼ਿਪ ਵੀਜ਼ਾ ਲੱਗ ਰਿਹਾ। ਓਕੇ, ਉਹ ਵੀ ਬਹੁਤ ਅੱਛਾ ਪਾਇਆ US ਹੈ ਨਾ, US ਦੇ ਵਿੱਚ ਕੰਮ ਵਾਸਤੇ ਜਾ ਰਿਹਾ। ਅੱਛਾ ਓਕੇ, ਕੰਮ ਉਹ ਕੋਈ ਪੜਨ ਵਾਸਤੇ ਸਟੱਡੀ ਵਾਸਤੇ ਨਹੀਂ ਜਾ ਰਿਹਾ, ਉਹਨੇ ਪੜ੍ਹਾਈ ਆਪਣੀ ਕਰ ਲਈ। ਕੰਸਲਟੈਂਟ ਨਾਲ ਮੈਂ ਗੱਲ ਕਰ ਰਹੀ ਸੀ, ਉਹਨਾਂ ਨੇ ਯੂਕੇ ਦਾ ਆਸਟ੍ਰੇਲੀਆ ਪਾਥਵੇ ਯੂਕੇ ਨਾਲ ਜੁੜਿਆ ਦੱਸਿਆ ਸੀ ਮੈਨੂੰ। ਪੋਸੀਬਲ ਹੁੰਦੇ ਨੇ ਪਾਥਵੇ? ਦੇਖੋ ਪਾਥਵੇ ਸਿੰਗਾਪੁਰ ਤੋਂ ਤੁਸੀਂ ਯੂਕੇ 101% ਲੈ ਸਕਦੇ ਹੋ, ਜਿਨ੍ਹਾਂ ਦੇ ਇੱਥੋਂ ਨਹੀਂ ਬਣ ਰਹੇ। 101% ਹੈ ਸਿੰਗਾਪੁਰ ਟੂ ਆਸਟ੍ਰੇਲੀਆ ਦਾ 101% ਪਾਥਵੇ ਹੈ। ਠੀਕ ਹੈ, ਉਹ ਡਿਪੈਂਡ ਕਰਦਾ ਪ੍ਰੋਫਾਈਲਸ ਤੇ। ਠੀਕ ਹੈ, ਇਹ ਸਵਿਟਜ਼ਰਲੈਂਡ US ਦਾ ਬੜਾ ਸੋਹਣਾ ਪਾਥਵੇ ਹੈਗਾ, ਬਹੁਤ ਸੋਹਣਾ। ਮਤਲਬ ਇਸ ਤੋਂ ਬੈਸਟ, ਇਸ ਦੇ ਵਿੱਚ ਇਹ ਵੀ ਹੈ ਕਿ ਸਮਝੋ ਸਟੂਡੈਂਟ ਨੇ 2018 ਜਾਂ 2019 ਵਿੱਚ ਪਲੱਸ ਟੂ ਕੀਤੀ ਹੈ, 3-4 ਸਾਲ ਦਾ ਵਰਕ ਜਸਟੀਫਿਕੇਸ਼ਨ ਦੇ ਕੇ ਈਵਨ ਉਹ ਪੀਜੀ ਕੋਰਸ ਲੈ ਸਕਦੇ 1 ਸਾਲ ਦਾ। ਠੀਕ ਹੈ, ਤੇ ਪੀਜੀ ਵੀ ਹੋ ਗਈ, ਨੈਕਸਟ ਈਅਰ ਉਹ US ਇੰਟਰਨਸ਼ਿਪ ਵਾਸਤੇ ਪਹੁੰਚ ਗਏ। ਤੇ ਜਿਹੜੇ ਸਟੂਡੈਂਟਸ ਆ ਖਾਲੀ ਉਹਨਾਂ ਨੇ ਥੋੜਾ ਦਿਮਾਗ ਯੂਜ਼ ਕਰਨਾ, ਜਦ ਦਿਮਾਗ ਯੂਜ਼ ਕਰ ਲਿਆ ਇਹਨਾਂ ਦੀ ਪ੍ਰੋਫਾਈਲ ਨੀ ਖਰਾਬ ਹੋ ਸਕਦੀ, ਇਹਨਾਂ ਤੋਂ ਠੱਗੀ ਨੀ ਹੋ ਸਕਦੀ, ਕਿਉਂਕਿ ਸਵਿਟਜ਼ਰਲੈਂਡ ਵਗੈਰਾ ਚ ਸਾਰੀ ਫੀਸਾਂ ਹੀ ਵੀਜ਼ੇ ਦੇ ਬਾਅਦ ਹੈ, ਬਾਅਦ ਨੇ। ਤੇ ਕੋਈ ਇਹ ਨੀ ਕਿ ਇਹਨਾਂ ਦਾ ਕੋਈ ਮੋਨੀਟਰੀ ਲਾਸ ਹੋ ਰਿਹਾ, ਕੋਈ ਕੁਛ ਹੋ ਰਿਹਾ, ਇਹ ਬਹੁਤ ਸੋਹਣੇ ਪ੍ਰੋਗਰਾਮ ਹੈ। ਮੈਨੂੰ ਲੱਗਦਾ 25-26 ਸਾਲ ਹੋ ਗਏ ਇਹਨਾਂ ਨੂੰ ਸਮਝਾਉਂਦੇ, ਸਮਝਣਾ ਜਨਤਾ ਨੇ ਕਿੰਨਾ ਸਮਝਦੇ ਆ, ਔਰ ਜੇ ਇਹ ਧੋਖਾਧੜੀ ਇਹ ਆਪ ਹੀ ਕਰਾਉਂਦੇ, ਜੇ ਦਿਮਾਗ ਚ ਇਹਨਾਂ ਦੇ ਅਸੀਂ ਉਧਰ ਹੀ ਜਾਣਾ ਜਿੱਧਰ ਦਾ ਕੇਸ ਨੀ ਬਣ ਰਿਹਾ, ਤੇ ਨੈਚੁਰਲ। ਮੈਡਮ ਪਤਾ ਕੀ ਹੈ, ਇਹ ਵੀ ਨਾ ਮਨ ਲੁਭਾਵਨੀ ਐਡਵਰਟਾਈਜ਼ਮੈਂਟ ਦੇ ਥੋੜੇ ਆਦੀ ਹੋਏ ਹੋਏ ਨੇ, ਹਰ ਹਫਤੇ ਤੁਸੀਂ ਇਸ ਮੰਥ ਮਿਸਲੀਡਿੰਗ ਇਨਫੋਰਮੇਸ਼ਨ ਜਿਹੜੀ ਹਰ ਬੰਦੇ ਨੂੰ ਬਿਮਾਰ ਕਰੇਗੀ। ਹਾਂ, ਰੀਜ਼ਨ ਬੀਂਗ ਕਿ ਤੁਹਾਨੂੰ ਦੇਖੋ ਇਹ ਜਿੰਨੇ ਸਾਲ ਮੇਰੇ ਖਿਆਲ ਪਿਛਲੇ 13-14 ਸਾਲ ਤੋਂ ਤਾਂ ਟੀਵੀ ਤੇ ਹੀ ਪ੍ਰੋਗਰਾਮ ਚੱਲ ਰਹੇ ਆ ਸਾਡੇ, ਔਰ ਜਨਤਾ ਨੂੰ ਅਵੇਅਰ ਕੀਤਾ ਜਾਂਦਾ ਹਰ ਚੀਜ਼ ਤੋਂ, ਉਹਦੇ ਬਾਅਦ ਵੀ ਇਹ ਜਿਹੜਾ ਮਿਸਲੀਡਿੰਗ ਇਨਫੋਰਮੇਸ਼ਨ ਚ ਜਾਂਦਾ ਹੀ ਜਾਂਦਾ। ਮੈਮ ਆਸਟ੍ਰੇਲੀਆ ਵੱਲੋਂ ਕੋਈ ਰਾਹਤ ਦੀਆਂ ਖ਼ਬਰਾਂ ਆ ਰਹੀਆਂ ਨੇ ਕਿ ਦੇਗਾ ਸਟੂਡੈਂਟ ਨੂੰ ਵੀਜ਼ਾ? ਬਹੁਤ ਜਲਦੀ ਬਹੁਤ ਵੀਜ਼ਾ ਲੱਗਣਾ ਹੈ ਆਸਟ੍ਰੇਲੀਆ ਦੇ ਵਿੱਚ, ਹਜੇ ਵੀ ਸਾਡਾ ਆਟੋ ਗ੍ਰਾਂਟ ਆਇਆ। ਆਟੋ ਗ੍ਰਾਂਟ ਦਾ ਮਤਲਬ ਵੀਜ਼ਾ ਫਾਈਲ ਲਾਉਣ ਦੇ ਨਾਲ ਹੀ ਜਿਹੜਾ ਆਉਂਦਾ, ਉਹ ਪਿਛਲੇ 3-4 ਦਿਨ ਪਹਿਲੇ ਹੀ ਆਇਆ।
ਠੀਕ ਹੈ ਉਸ ਬੱਚੇ ਦਾ ਪਲੱਸ ਟੂ ਚ ਇੱਕ ਸਾਢੇ ਪੰਜ ਬੈਂਡ ਸੀ ਓਕੇ ਤੇ ਉਹ ਬੱਚੇ ਦਾ ਕੈਨੇਡਾ ਦਾ ਰਿਫਿਊਜ਼ਲ ਸੀਗਾ ਠੀਕ ਹੈ ਓਕੇ ਤੇ ਏਦਾਂ ਦੇ ਜਿਹੜੇ ਹੈ ਨਾ ਨੈਚੁਰਲ ਹੈ ਉਹ ਇਹ ਨਹੀਂ ਕਹਿੰਦੇ ਉਹ ਕਹਿੰਦੇ ਡਿਕਲੇਅਰ ਕਰ ਦੋ ਜੋ ਵੀ ਚੀਜ਼ ਹੈ ਜੋ ਵੀ ਚੀਜ਼ ਹੈ ਉਸ ਤੋਂ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੈ ਪ੍ਰੋਫਾਈਲ ਜਿਹੜਾ ਸਟੂਡੈਂਟ ਦਾ ਹਾਂ ਇਹ ਸੀਗਾ ਇੱਕ ਸਾਲ ਤੋਂ ਜ਼ਿਆਦਾ ਗੈਪ ਨਹੀਂ ਸੀਗਾ ਉਸ ਬੱਚੇ ਦਾ ਓਕੇ ਕਿਉਂਕਿ ਆਸਟ੍ਰੇਲੀਆ ਗੈਪ ਦੇ ਬਾਰੇ ਅਗਰ ਗੈਪ ਹੈ ਤੇ ਜਸਟੀਫਿਕੇਸ਼ਨ ਮੰਗਦੇ ਆ ਈਵਨ ਤੁਸੀਂ ਸਟੱਡੀ ਕਰ ਰਹੇ ਹੋ ਗ੍ਰੈਜੂਏਸ਼ਨ ਫਸਟ ਈਅਰ ਹੈ ਤੁਸੀਂ ਡਿਕਲੇਅਰ ਕਰ ਦੋ ਫਿਰ ਉਹਨਾਂ ਨੂੰ ਵੀਜ਼ੇ ਚ ਕੋਈ ਪ੍ਰੋਬਲਮ ਨਹੀਂ ਹੈ ਆਸਟ੍ਰੇਲੀਆ ਇੱਕ ਇਹੋ ਜਿਹੀ ਕੰਟਰੀ ਹੈ ਵੀਜ਼ਾ ਬਹੁਤ ਖੁੱਲਾ ਦਿੰਦਾ ਬਟ ਪ੍ਰੋਫਾਈਲ ਨੀਟ ਐਂਡ ਕਲੀਨ ਠੀਕ ਹੈ ਅੱਛਾ ਆਸਟ੍ਰੇਲੀਆ ਦਾ ਜਦੋਂ ਜ਼ਿਕਰ ਆਉਂਦਾ ਤਾਂ ਜੀਟੀ ਕਲੀਅਰ ਕਰਨਾ ਇੱਕ ਵੱਡਾ ਸਟੈਪ ਹੈਗਾ ਨੈਵੀਗੇਟਰ ਹੈਲਪ ਕਰੇਗਾ ਜੀਟੀ ਕਲੀਅਰ ਕਰਨ ਜੀਟੀ ਕਲੀਅਰ ਚ ਕੀ ਹੈ ਪਹਿਲੇ ਸਮਝਣਾ ਪਏਗਾ ਵਟ ਇਜ਼ ਜੀਟੀ ਜੀ ਆਫਰ ਲੈਟਰ ਮੰਗਵਾ ਲਈ ਤੁਸੀਂ ਹੁਣ ਜੀਟੀ ਦਾ ਸਟੈਪ ਆ ਗਿਆ ਜੀਟੀ ਦਾ ਮਤਲਬ ਕਿ ਤੁਸੀਂ ਉਹਨਾਂ ਨੂੰ ਜੈਨੂਨ ਟੈਂਪਰੇਰੀ ਐਂਟਰੈਂਸ ਐਂਟਰੀ ਰਿਕੁਆਇਰਮੈਂਟ ਪੂਰੀ ਕਰਨੀ ਹੈ ਕਿ ਤੁਸੀਂ ਜਿਹੜੀ ਐਂਟਰੀ ਉੱਥੇ ਕਰ ਰਹੇ ਹੋ ਤੁਸੀਂ ਜੈਨੂਨ ਸਟੂਡੈਂਟ ਹੋ ਰਾਈਟ ਉਹਦੇ ਵਿੱਚ ਫਾਈਨੈਂਸ਼ਲੀ ਤੁਸੀਂ ਕੇਪੇਬਲ ਹੋ ਫੀਸਾਂ ਪੇ ਕਰਨ ਦੇ ਠੀਕ ਹੈ ਤੁਹਾਡੀ ਇਨਕਮ ਠੀਕ ਹੈ ਔਰ ਤੁਸੀਂ ਪੂਰਾ ਜੈਨੂਨ ਸਟੂਡੈਂਟ ਹੋ ਤੁਹਾਡਾ ਇੱਕ ਛੋਟਾ ਜਿਹਾ ਇੰਟਰਵਿਊ ਹੁੰਦਾ ਜਿਹਦੇ ਵਿੱਚ ਤੁਸੀਂ ਆਪਣੇ ਕਾਲਜ ਯੂਨੀਵਰਸਿਟੀ ਬਾਰੇ ਸਾਰਾ ਕੁਝ ਜਾਣਦੇ ਹੋ ਔਰ ਤੁਹਾਡਾ ਫਿਊਚਰ ਪ੍ਰੋਸਪੈਕਟਸ ਕੀ ਇਸ ਇਹ ਕੋਰਸ ਕਿਉਂ ਕਰਨਾ ਜਾ ਰਹੇ ਹੋ ਇੰਡੀਆ ਵਿੱਚ ਕਿਉਂ ਨਹੀਂ ਕਰ ਰਹੇ ਇਹ ਦੋ ਤਿੰਨ ਚੀਜ਼ਾਂ ਇਹ ਮੇਰੇ ਖਿਆਲ ਹਰ ਕੰਟਰੀ ਦੇਖਦਾ ਦੇਖਦਾ ਖਾਲੀ ਉਹਨੂੰ ਇੱਕ ਜੀਟੀ ਦਾ ਨਾਮ ਦਿੱਤਾ ਗਿਆ ਬਾਕੀ ਇਨਕਮ ਵੀ ਦੇਖਣੀ ਹੈ ਫਾਈਨੈਂਸ਼ੀਅਲ ਵੀ ਦੇਖਣੇ ਆ ਔਰ ਤੁਹਾਨੂੰ ਇਹ ਵੀ ਪੁੱਛਣਾ ਤੁਸੀਂ ਕਿਉਂ ਜਾ ਰਹੇ ਹੋ ਕਿਉਂ ਜਾ ਰਹੇ ਹੋ ਹਾਂ ਇਹ ਬਹੁਤ ਜ਼ਿਆਦਾ ਜ਼ਰੂਰੀ ਚੀਜ਼ਾਂ ਨੇ ਯੂਐਸ ਦਾ ਬੱਚਾ ਇੰਟਰਵਿਊ ਦੇਣ ਜਾਂਦਾ ਉੱਥੇ ਯੂਐਸ ਅੰਬੈਸੀ ਚ ਪੁੱਛਿਆ ਜਾਂਦਾ ਯੂਕੇ ਦੀ ਵੀ ਯੂਨੀਵਰਸਿਟੀ ਇੰਟਰਵਿਊ ਆਉਂਦੀ ਉਹ ਵੀ ਇਹੀ ਪੁੱਛਦੀ ਬਿਲਕੁਲ ਅਸੀਂ ਕਿੰਜਾ ਵਾਪਰਦੇ ਇਸ ਦੇ ਫੇਸਬੁੱਕ ਪੇਜ ਤੇ ਲਾਈਵ ਜੁੜ ਸਕਦੇ ਹੋ ਜੇ ਤੁਸੀਂ ਉੱਥੇ ਸਾਡੇ ਨਾਲ ਤੁਸੀਂ ਨੈਵੀਗੇਟਰ ਓਵਰਸੀਜ਼ ਦੇ ਫੇਸਬੁੱਕ ਪੇਜ ਯੂਟਿਊਬ ਪੇਜ ਤੇ ਵੀ ਸਾਡੇ ਇੱਕ ਹੋਰ ਬਹੁਤ ਸੋਹਣਾ ਪ੍ਰੋਗਰਾਮ ਦੱਸੂਗੇ ਤੁਹਾਨੂੰ ਦਰਸ਼ਾ ਕਾਲ ਲੈ ਲਓ ਪਹਿਲਾਂ ਸਤਿ ਸ਼੍ਰੀ ਅਕਾਲ ਜੀ ਸਵਾਗਤ ਹੈ ਸਤਿ ਸ਼੍ਰੀ ਅਕਾਲ ਜੀ ਟੀਵੀ ਤੇ ਆਵਾਜ਼ ਨਾ ਸੁਣੋ ਜੀ ਸਤਿ ਸ਼੍ਰੀ ਅਕਾਲ ਆਵਾਜ਼ ਨਾ ਸੁਣੋ ਟੀਵੀ ਤੇ ਸਵਾਲ ਕੀ ਹੈ ਜੀ ਪੁੱਛੋ ਜੀ ਪੁੱਛੋ ਕੀ ਸਵਾਲ ਪ੍ਰੋਫਾਈਲ ਕੀ ਹੈ ਸਰ ਤੁਹਾਡੀ ਪ੍ਰੋਫਾਈਲ ਕੀ ਹੈ ਸਰ ਇੱਥੇ ਕੀ ਕਰਦੇ ਹੋ ਕੱਪੜਿਆਂ ਦਾ ਆਪਣਾ ਬਿਜ਼ਨਸ ਹੈ ਕਿੰਨੀ ਆਈ ਟੀ ਆਰ ਭਰਦੇ ਹੋ ਸਰ ਸਾਲਾਨਾ ਛੇ ਲੱਖ ਰੁਪਏ ਪਹਿਲਾਂ ਕਿਸੇ ਕੰਟਰੀ ਚ ਟਰੈਵਲ ਕੀਤਾ ਏਜ ਕਿੰਨੀ ਹੈ 30 ਚਲੋ ਇਹਨਾਂ ਦਾ ਕੇਸ ਵੈਸੇ ਅੱਛਾ ਹੈ ਟਰੈਵਲ ਕਰਨਾ ਚਾਹੁੰਦੇ ਬਿਜ਼ਨਸਮੈਨ ਹੈ ਕਮਿਟਮੈਂਟ ਹੈ ਕਿ ਪਿੱਛੇ ਆਣਗੇ ਜਿਹੜਾ ਵੀ ਬਿਜ਼ਨਸ ਕਰ ਰਹੇ ਉਹਨੂੰ ਸਾਂਭਣਗੇ ਏਜ ਵੀ 30 ਇਅਰਸ ਠੀਕ ਹੈ ਤੇ ਇਹ ਜਾ ਸਕਦੇ ਬਾਕੀ ਕਿਉਂਕਿ ਵਿਜ਼ਟਰ ਵੀਜ਼ਾ ਜਿੱਦਾਂ ਮੈਂ ਹੁਣ ਕਿਹਾ ਸੀਗਾ ਕਿ ਹਰ ਪ੍ਰੋਫਾਈਲ ਆਪਣੇ ਆਪ ਚ ਅਲੱਗ ਹੁੰਦੀ ਹੈ ਇਹਨਾਂ ਤੋਂ ਹੋਰ ਜਿੱਦਾਂ ਨੈਟਵਰਥ ਦਾ ਅਸੀਂ ਪੁੱਛਾਂਗੇ ਨੈਟਵਰਥ ਕਿੰਨੀ ਹੈ ਇਹਨਾਂ ਦੇ ਆਈ ਟੀ ਆਰ ਤੁਸੀਂ ਪੁੱਛੀ ਹੈ ਸੇਵਿੰਗਸ ਕਿੰਨੀ ਹੈ ਪ੍ਰੋਪਰਟੀਆਂ ਕਿੰਨੀ ਹੈ ਨੈਟਵਰਥ ਉਹਦੇ ਵਿੱਚ ਆ ਗਿਆ ਬਿਜ਼ਨਸ ਇਨਕਮ ਕਿੰਨੀ ਇਹ ਸਾਰਾ ਦੇਖ ਕੇ ਇਹਨਾਂ ਦਾ ਵੀਜ਼ਾ ਬਿਲਕੁਲ ਇਹਨਾਂ ਨੂੰ ਆਫਿਸ ਬੁਲਾ ਲਈ ਫਿਰ ਬਿਲਕੁਲ ਜੀ ਹਨਾ ਜਿਹੜਾ ਵੀ ਫੋਨ ਤੇ ਵੀ ਅਸੀਂ ਕਾਫੀ ਕੁਝ ਦੱਸ ਦਿੰਦੇ ਹਾਂ ਕਿਉਂਕਿ ਦੂਰੋਂ ਅਸੀਂ ਕਹਿੰਦੇ ਹਾਂ ਕਿ 4-5 ਘੰਟੇ ਕਿੱਥੇ ਰਹਿੰਦੇ ਮੈਨੂੰ ਨੀ ਪਤਾ ਅਸੀਂ ਇਹਨਾਂ ਨੂੰ ਜ਼ੂਮ ਕਾਉਂਸਲਿੰਗ ਵੀ ਦਿੰਦੇ ਆ ਪ੍ਰੋਪਰ ਫਿਰ ਸੈਟੀਸਫਾਈ ਹੁੰਦੇ ਆ ਤੇ ਆਫਿਸ ਵਿਜ਼ਿਟ ਕਰ ਸਕਦੇ ਆ ਠੀਕ ਹੈ ਵੀ ਡੋਂਟ ਵਾਂਟ ਟੂ ਵੇਸਟ ਦੇਅਰ ਟਾਈਮ ਐਂਡ ਹਰ ਟਾਈਮ ਆਪਣਾ ਵੀ ਟਾਈਮ ਨਹੀਂ ਖਰਾਬ ਕਰਦੇ ਇਹਨਾਂ ਦਾ ਵੀ ਨਹੀਂ ਖਰਾਬ ਕਰਦੇ ਔਰ ਇਹਨਾਂ ਨੂੰ ਇੱਕ ਜੈਨੂਇਨ ਕੰਸਲਟੈਂਸੀ ਮਿਲਦੀ ਹੈ ਇਸ ਟਾਈਮ ਆਸਟ੍ਰੇਲੀਆ ਵੀ ਦੇਖੋ ਮੈਚ T20 ਦਾ ਹੋਣ ਵਾਲਾ ਉੱਥੇ ਵੀ ਵੀਜ਼ਾ ਕਾਫੀ ਆ ਰਿਹਾ ਠੀਕ ਹੈ ਜਿਹੜੇ ਬੱਚੇ ਘੁੰਮਣਾ ਫਿਰਨਾ ਚਾਹੁੰਦੇ ਆ ਮੈਚ ਦੇਖਣਾ ਚਾਹੁੰਦੇ ਆ ਉਹ ਵੀ ਇੱਕ ਵਾਰੀ ਅਪਲਾਈ ਕਰ ਸਕਦੇ ਉਹ ਇਹ ਵੀ ਅੱਛਾ ਇੱਕ ਸੁਨਹਿਰੀ ਮੌਕਾ ਹੈ ਠੀਕ ਹੈ ਨੈਕਸਟ ਕਾਲਰ ਹਾਂਜੀ ਸਤਿ ਸ਼੍ਰੀ ਅਕਾਲ ਹਾਂਜੀ ਬੋਲੋ ਹਾਂਜੀ ਹਾਂਜੀ ਕਿੰਨਾ ਟਾਈਮ ਲੱਗਦਾ ਹੈ ਕਿੰਨੇ ਮਹੀਨੇ ਦਾ ਲਾਵੋਗੇ ਸਰ ਅਸੀਂ ਹਾਈ ਕਮਿਸ਼ਨ ਨਹੀਂ ਹੈਗੇ ਅਸੀਂ ਵੀਜ਼ਾ ਲਾਵਾਂਗੇ ਨਹੀਂ ਲਵਾਵਾਂਗੇ ਜੀ ਥੈਂਕ ਯੂ ਸਾਡੇ ਨਾਲ ਜੁੜਨ ਲਈ ਟੀਵੀ ਸਕਰੀਨ ਤੇ ਅੱਛਾ ਤੁਸੀਂ ਆਨਸਰ ਦਿੱਤਾ ਇਹਨਾਂ ਦਾ ਦੇਖੋ ਇਹ ਚੀਜ਼ ਜਿਹੜੀ ਹੈ ਹਾਈ ਕਮਿਸ਼ਨ ਦੇ ਹੱਥ ਚ ਹੈ ਕਿ ਕਿੰਨਾ ਟਾਈਮ ਲਾਣਗੇ ਜਿੱਦਾਂ ਮੈਡਮ ਨੇ ਇਹ ਵੀ ਕਿਹਾ ਕਿ ਹਨਾ 3 ਲੱਖ ਫਾਈਲਾਂ ਦਾ ਸੋਰੀ 24 ਲੱਖ ਫਾਈਲਾਂ ਦਾ ਬੈਕਲੌਗ ਹੈ
ਤੇ ਕੁਛ ਬੈਕਲੌਗ ਚੱਲ ਰਿਹਾ ਨਾਟ ਐਗਜੈਕਟਲੀ ਹੁਣ 24 ਲੱਖ ਨਹੀਂ ਰਹਿ ਗਈਆਂ ਐਗਜੈਕਟ ਨੰਬਰ ਮੈਨੂੰ ਯਾਦ ਨਹੀਂ ਆ ਰਿਹਾ ਇਸ ਟਾਈਮ ਲੇਕਿਨ ਇਹ ਹੈ ਕਿ ਥੋੜਾ ਬੈਕਲੌਗ ਹੈ ਕਿਸੇ ਦਾ ਵੀਜ਼ਾ ਮੈਂ ਦੱਸਿਆ ਸੁਪਰ ਵੀਜ਼ਾ 15 ਦਿਨ ਚ ਵੀ ਆ ਗਿਆ ਔਰ ਕਿਸੇ ਦਾ 3 ਮਹੀਨੇ ਵੀ ਲੱਗ ਰਿਹਾ ਇਸ ਚੀਜ਼ ਨੂੰ ਤੁਸੀਂ ਕੋਈ ਵੀ ਉਹ ਨਹੀਂ ਇੱਕ ਮਤਲਬ ਟਾਈਮ ਲਾਈਨ ਲੈ ਕੇ ਨਹੀਂ ਚੱਲ ਸਕਦੇ ਜਿਹਨੂੰ ਟੈਟ ਕਹਿੰਦੇ ਆ ਟਰਨ ਅਰਾਊਂਡ ਟਾਈਮ ਤੇ ਇਸ ਟਾਈਮ ਥੋੜਾ ਜਿਹਾ ਤੁਹਾਨੂੰ ਪੇਸ਼ੈਂਸ ਰੱਖਣੀ ਪਏਗੀ ਬਾਕੀ ਵੀਜ਼ੇ ਆਉਣ ਚ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਓਕੇ ਅੱਛਾ ਇਹਨਾਂ ਦਾ ਸਵਾਲ ਜਿੰਨਾ ਕਿ ਮੈਂ ਵੀ ਸਮਝ ਪਾਈ ਹਾਂ ਉਹ ਇਹ ਵੀ ਸੀ ਕਿ ਕਿੰਨੇ ਟਾਈਮ ਦਾ ਲਵਾਓਗੇ ਮਤਲਬ ਕਿਹੜੀ ਕੰਟਰੀ ਦਾ ਕੈਨੇਡਾ ਦਾ ਕੈਨੇਡਾ ਦਾ ਜਿੰਨਾ ਪਾਸਪੋਰਟ ਦੀ ਡਿਊਰੇਸ਼ਨ ਤੁਹਾਡੀ ਹੈ ਉਨਾ ਟੋਟਲ ਵੀਜ਼ਾ ਲੱਗਦਾ ਠੀਕ ਹੈ ਮੰਨ ਲਓ ਪਾਸਪੋਰਟ ਦੀ ਡਿਊਰੇਸ਼ਨ ਤੁਹਾਡੀ 10 ਸਾਲ ਪੂਰੀ ਫਰੈਸ਼ ਪਾਸਪੋਰਟ ਬਣਿਆ ਤਾਂ 10 ਸਾਲ ਦਾ ਵੀਜ਼ਾ ਲੱਗਦਾ ਠੀਕ ਹੈ ਜੀ ਨੈਕਸਟ ਕਾਲਰ ਹਾਂਜੀ ਸਤਿ ਸ਼੍ਰੀ ਅਕਾਲ ਜੀ ਹੈਲੋ ਜੀ ਸਤਿ ਸ਼੍ਰੀ ਅਕਾਲ ਕੀ ਸਵਾਲ ਹੈ ਜੀ ਸਤਿ ਸ਼੍ਰੀ ਅਕਾਲ ਜੀ ਕੀ ਚੱਲੇ ਕਿ ਮੇਰੇ ਬੇਟਾ ਨੀਟ ਦੀ ਤਿਆਰੀ ਕਰ ਰਿਹਾ ਹੈ ਓਕੇ ਉਹਦੇ ਕੋਲ ਨਹੀਂ ਹੋਇਆ ਤਾਂ ਉਹ ਕੈਨੇਡਾ ਜਾਣਾ ਚਾਹੁੰਦਾ ਕੀ ਪ੍ਰੋਸੀਜਰ ਹੈ ਓਕੇ ਬੱਚੇ ਦੀ ਕੁਆਲੀਫਿਕੇਸ਼ਨ ਸਕੋਰ ਕੀ ਹੈ ਪਲੱਸ 2 ਕਿ ਕਿਹੜੀ ਸਟ੍ਰੀਮ ਹੈ ਨੰਬਰ ਕਿੰਨੇ ਨੇ ओके कदों की थी प्लस टू दूसरा साल है ठीक है कर की रहा है 2 साल तो बच्चा तैयारी कर रहा है ओके जी ठीक है आल्स वगैरह की थी है बच्चे ने ਜਸਟੀਫਿਕੇਸ਼ਨ ਬਹੁਤ ਸੋਹਣੀ ਇਹਦਾ ਕੋਈ ਗੈਪ ਕ੍ਰੀਏਟ ਨਹੀਂ ਹੋਇਆ ਜਾਂ ਬਾਈ ਚਾਂਸ ਨਹੀਂ ਕਲੀਅਰ ਹੁੰਦਾ ਤੇ ਅਸੀਂ ਇਹਨੂੰ ਆਲ ਦਾ ਬੈਸਟ ਕਹਿੰਦੇ ਹਾਂ ਕਿ ਇਹਦੀ ਨੀਟ ਦੀ ਤਿਆਰੀ ਦੇ ਵਿੱਚ ਕਲੀਅਰ ਹੋ ਜਾਏ ਜੋ ਇਹ ਚਾਹੁੰਦੇ ਆ ਬਾਈ ਚਾਂਸ ਨਹੀਂ ਹੋਏ ਤਾਂ ਵੀ ਆਰ ਦੇਅਰ ਅਸੀਂ ਇਹਨਾਂ ਦੀ ਹੈਲਪ ਕਰਾਂਗੇ ਇਹਨਾਂ ਦੀ ਆਈਲਟਸ ਦੀ ਵੀ ਤਿਆਰੀ ਕਰਾਵਾਂਗੇ ਕੈਨੇਡਾ ਦਾ ਵੀ ਹੋ ਜਾਏਗਾ ਜਿੱਦਾਂ ਠੀਕ ਹੈ ਥੈਂਕ ਯੂ ਮੈਮ ਇਨਫੋਰਮੇਸ਼ਨ ਸਾਂਝੀ ਕਰ ਲਈ ਸਮਾਜ ਦੇ ਨੂੰ ਜੋ ਬਹੁਤ ਔਰ ਦਰਸ਼ਕ ਨਾਲ ਜੁੜੇ ਸੀ ਜਿਹੜੇ ਮਾਫੀ ਸਾਰਿਆਂ ਦੀ ਕਾਲਸ ਨਹੀਂ ਲੈ ਪਾਏ ਹੈਲਪਲਾਈਨ ਨੰਬਰ ਨੇ ਫੋਟੋ ਖਿੱਚ ਕੇ ਰੱਖ ਸਕਦੇ ਹੋ ਤੁਸੀਂ ਨੰਬਰ ਨੂੰ ਕਾਪੀ ਪੈਨ ਲੈ ਕੇ ਨੋਟ ਕਰ ਲਓ ਇਹਨਾਂ ਨੰਬਰ ਤੇ ਸਾਡੇ ਸ਼ੋਅ ਤੋਂ ਬਾਅਦ ਕਾਲ ਕਰ ਲਿਓ ਫੇਸਬੁੱਕ ਤੇ ਜ਼ਰੂਰ ਸਾਡੇ ਨਾਲ ਜੁੜਿਓ ਔਰ ਜਿਨ੍ਹਾਂ ਨੇ ਸਾਡੇ ਲਾਸਟ ਕਾਲਰ ਜਿਹੜੇ ਸੀ ਜ਼ਰੂਰ ਇੱਕ ਵਾਰੀ ਦੁਬਾਰਾ ਕਾਲ ਕਰਿਓ ਮੈਮ ਨਾਲ ਜ਼ਰੂਰ ਤੁਸੀਂ ਇੱਕ ਵਾਰੀ ਮੁਲਾਕਾਤ ਕਰਿਓ ਬਾਕੀ ਕੱਲ ਨੂੰ ਫਿਰ ਇਸ ਟਾਈਮ ਹਾਜ਼ਰ ਹੋਵਾਂਗੇ ਤੁਹਾਡੇ ਸਵਾਲਾਂ ਦੇ ਇਦਾਂ ਹੀ ਤੁਹਾਨੂੰ ਜਵਾਬ ਦੇਵਾਂਗੇ ਫਿਲਹਾਲ ਦੇ ਲਈ ਦਿਓ ਇਜਾਜ਼ਤ ਰੱਖੋ ਧਿਆਨ ਧੰਨਵਾਦ ਸਤਿ ਸ਼੍ਰੀ ਅਕਾਲ